ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਮੇਲ ਪੰਜਾਬੀ ਟੀਵੀ। ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਨਵੇਕਲਾ ਉਪਰਾਲਾ। ਇਹ ਤਸਵੀਰਾਂ ਨੇ ਲੁਧਿਆਣਾ ਦੀਆਂ। ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਮਿਸਟਰ ਸਿੰਘ ਨਾਮ ਦੇ ਬਰਗਰ ਕਾਰੋਬਾਰੀ ਨੇ ਇੱਕ ਨਵਾਂ ਉਪਰਾਲਾ ਕੀਤਾ। ਇਸ ਥਾਂ ਤੇ ਅਸਾਂ ਦੀ ਵਾਰ ਸੰਪੂਰਨ ਬਾਣੀ ਸੁਣਾਉਣ ਵਾਲੇ 15 ਸਾਲ ਤੱਕ ਦੇ ਬੱਚਿਆਂ ਨੂੰ 1 ਸਾਲ ਤੱਕ ਫ੍ਰੀ ਬਰਗਰ ਮਿਲੇਗਾ। ਮਾਡਲ ਟਾਊਨ ਐਕਸਟੈਂਸ਼ਨ 'ਚ ਮਿਸਟਰ ਸਿੰਘ ਫੂਡ ਕਿੰਗ ਨਾਮ ਦਾ ਇਹ ਫੂਡ ਪੁਆਇੰਟ ਪੂਰੇ ਲੁਧਿਆਣੇ 'ਚ ਮਸ਼ਹੂਰ ਹੈ। ਇਸ ਫੂਡ ਪੁਆਇੰਟ ਨੂੰ ਚਲਾਉਣ ਵਾਲੇ ਮਾਲਕ ਨੇ ਇੱਕ ਨਵਾਂ ਉਪਰਾਲਾ ਕੀਤਾ। ਇਸ ਉਪਰਾਲੇ ਦੇ ਵਿੱਚ ਜਿਹੜਾ ਵੀ 15 ਸਾਲ ਤੱਕ ਦਾ ਬੱਚਾ ਆਸਾ ਦੀ ਵਾਰ ਸੰਪੂਰਨ ਬਾਣੀ ਸੁਣਾਏਗਾ, ਉਸ ਨੂੰ ਸਾਲ ਭਰ ਰੋਜ਼ਾਨਾ ਇੱਕ ਬਰਗਰ ਮੁਫਤ ਖਾਣ ਨੂੰ ਮਿਲੇਗਾ। ਰਵਿੰਦਰਪਾਲ ਸਿੰਘ ਪੂਰਾ ਨਾਮ ਹੈ ਤੇ ਸੂਟ ਤੇ ਕਿੱਦਾਂ ਚੱਲਦੇ ਹੋ? ਬਾਬਾ ਜੀ ਬਰਗਰ। ਬਾਬਾ ਜੀ ਬਰਗਰ। ਅੱਛਾ, ਅਹਿਮ ਉਪਰਾਲਾ ਕਰ ਰਹੇ ਜੀ ਗੁਰਨਾਨ ਦੇਵ ਜੀ ਦਾ। ਇਹ ਸਭ ਤੋਂ ਪਹਿਲੇ ਮੈਂ ਜੀ ਸਮੁੱਚੇ ਜਗਤ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੰਦਾ ਹੋਇਆ ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਜੀ 6 ਸਾਲ ਤੋਂ ਨਾ ਕਾਫੀ ਮਤਲਬ ਜਿਵੇਂ ਦੇਖ ਰਿਹਾ ਸੀ ਵੀ ਜੇ ਬੱਚੇ ਨਸ਼ਿਆਂ 'ਚ ਪੈ ਰਹੇ ਨੇ ਨਾ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਮੈਂ ਇੱਕ ਦਿਮਾਗ 'ਚ ਮੇਰੇ ਸਕੀਮ ਆਈ ਸੀ ਵੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਮੈਂ ਕੋਈ ਉਪਰਾਲਾ ਕਰਾਂ। ਅਤੇ ਮੈਂ ਚਲਾਇਆ ਸੀਗਾ ਜੀ 10 ਸਾਲ ਤੱਕ ਦੇ ਬੱਚੇ ਜਪੁਜੀ ਸਾਹਿਬ ਦਾ ਪਾਠ ਸੁਣਾਓ, ਬਰਗਰ ਫ੍ਰੀ ਖਾਓ। ਅਤੇ ਉਹ ਕਾਫੀ ਮੈਨੂੰ ਉਹਦਾ ਰਿਸਪੋਂਸ ਮਿਲਿਆ, ਬਹੁਤ ਅਨੇਕਾਂ ਬੱਚਿਆਂ ਨੇ ਬਾਣੀ ਕੰਠ ਕੀਤੀ ਹੈ, ਮੈਨੂੰ ਸੁਣਾਈ ਹੈ। ਅਤੇ ਹੁਣ ਮੈਂ ਚਾਹੁੰਦਾ ਸੀ ਕਿ ਜਿਹੜਾ 550 ਸਾਲਾ ਪ੍ਰਕਾਸ਼ ਪੁਰਬ ਸ਼ਤਾਬਦੀ ਆ ਰਹੀ ਹੈ ਵੀ ਮੈਂ ਵੀ ਇਹਨੂੰ ਕਿਸੇ ਅਨੋਖੇ ਢੰਗ ਨਾਲ ਮਨਾਵਾਂ ਤਾਂ ਕਿ ਮੈਨੂੰ ਵੀ ਗੁਰੂ ਦੀ ਖੁਸ਼ੀ ਮਿਲੇ। ਅਤੇ ਮੈਂ ਇਹਦੇ 'ਚ ਇੱਕ ਨਵੀਂ ਔਫਰ ਕੱਢਿਆ ਜੀ, ਅਤੇ ਜਿਹੜੇ ਬੱਚੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆਸਾ ਦੀ ਵਾਰ ਦਾ ਮੈਨੂੰ ਕੰਠ ਕਰਕੇ ਸੁਣਾਉਣਗੇ, ਉਹਨਾਂ ਨੂੰ ਮੈਂ 1 ਸਾਲ ਤੱਕ ਬਰਗਰ ਫ੍ਰੀ ਦੇਵਾਂਗਾ। ਅਤੇ ਮੈਨੂੰ ਆਸ ਆ ਵੀ ਜਿਵੇਂ ਪਹਿਲੇ ਬੱਚਿਆਂ ਨੇ ਬਾਣੀ ਜਪੁਜੀ ਸਾਹਿਬ ਦੀ ਕੰਠ ਕੀਤੀ ਹੈ ਕਈ ਬੱਚਿਆਂ ਨੇ, ਹੁਣ ਉਹ ਬੱਚੇ ਆਸਾ ਦੀ ਵਾਰ ਦੀ ਬਾਣੀ ਕੰਠ ਕਰਕੇ ਆਉਣਗੇ ਮੇਰੇ ਕੋਲ। ਇਹ ਔਫਰ ਗੁਰਪੁਰਬ ਤੋਂ ਬਾਅਦ ਵੀ ਕੰਟੀਨਿਊ ਚੱਲਦੀ ਰਹੂਗੀ ਜਦ ਤੱਕ ਮੇਰੀ ਰੇਹੜੀ ਲੱਗੀ ਰਹੀ ਹੈ, ਤਦ ਤੱਕ ਚੱਲਦੀ ਰਹਿਣੀ ਹੈ।